ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਟਸ਼ਨ ਟਾਕ ਸ਼ੋ ਵਿੱਚ। ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਡਾਕਟਰ ਕੁਲਵਿੰਦਰ ਦੇ ਨਾਲ ਡੈਂਟਲ ਇਸ਼ੂਜ਼ ਬਾਰੇ, ਤੇ ਬਹੁਤ ਵਧੀਆ ਗੱਲਬਾਤ ਚੱਲ ਰਹੀ ਸੀ, ਬਹੁਤ ਇਸ਼ੂਜ਼ ਆਪਾਂ ਰਿਜ਼ੋਲਵ ਕਰ ਰਹੇ ਸੀਗੇ। ਉਹੀ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਦੇ ਆ ਤੇ ਗੱਲਬਾਤ ਕਰਦੇ ਕੁਲਵਿੰਦਰ ਜੀ ਦੇ ਨਾਲ। ਸਵਾਗਤ ਹੈ ਤੁਹਾਡਾ ਜੀ ਦੁਬਾਰਾ। ਥੈਂਕ ਯੂ। ਤੇ ਡਾਕਟਰ ਕੁਲਵਿੰਦਰ ਬਰਾੜ, ਹੁਣ ਤੁਸੀਂ ਸਾਨੂੰ ਦੱਸੋ ਟੀਥ ਵਾਈਟਨਿੰਗ ਬਾਰੇ। ਉਹਦੇ ਜਿੱਦਾਂ ਤੁਹਾਨੂੰ ਪਤਾ ਬਹੁਤ ਸਾਰੇ ਜਿਹੜੇ ਪ੍ਰੋਸੀਜਰਸ ਅਵੇਲੇਬਲ ਅੱਜ ਕੱਲ੍ਹ ਮਾਰਕੀਟ ਦੇ ਵਿੱਚ, ਤੇ ਇਹ ਸੇਫ ਵਾ ਕਰਵਾਉਣੇ? ਇੱਕ ਤਾਂ ਹੁੰਦੀ ਹੈ ਕਿ ਜਿਹੜੀ ਆਪਾਂ ਕਿੱਟ ਬਾਏ ਕਰ ਲੈਂਦੇ ਹਾਂ ਤੇ ਘਰੇ ਯੂਜ਼ ਕਰ ਸਕਦੇ ਹਾਂ, ਤੇ ਕੁਝ ਪ੍ਰੋਸੀਜਰਸ ਇਦਾਂ ਦੇ ਹੁੰਦੇ ਨੇ ਕਿ ਜਿਹੜੇ ਪ੍ਰੋਫੈਸ਼ਨਲਸ ਦੀ ਦੇਖ ਰੇਖ ਦੇ ਵਿੱਚ ਹੀ ਕਰਵਾਉਣੇ ਚਾਹੀਦੇ ਨੇ। ਤੇ ਇਹ ਉਹ ਦੱਸੋ ਵੀ ਸੇਫ ਆ, ਕਰਵਾਉਣੇ ਚਾਹੀਦੇ ਨੇ ਜਾਂ ਨਹੀਂ ਕਰਵਾਉਣੇ ਚਾਹੀਦੇ? ਸੋ ਅੱਜ ਕੱਲ੍ਹ ਐਵਰੀਥਿੰਗ ਤੁਹਾਨੂੰ ਅਵੇਲੇਬਲ ਆ, ਸੋ ਤੁਸੀਂ ਆਨਲਾਈਨ ਲੈ ਸਕਦੇ ਆ ਜਾਂ ਇਨ ਸਟੋਰ ਲੈ ਸਕਦੇ ਆ। ਵਾਈਟਨਿੰਗ ਦਾ ਮੇਨ ਹੈਗਾ ਜਿਵੇਂ ਜਿਹੜੇ ਵੀ ਤੁਹਾਡੇ ਓਵਰ ਦਾ ਕਾਊਂਟਰ ਆ ਆਪਸ਼ਨਸ ਆ, ਉਹ ਤੁਸੀਂ ਫਿਰ ਵੀ ਲਿਮਿਟਡ ਆ ਕਿੰਨੀ ਸਟਰੋਂਗ ਹੋਣਗੇ। ਸੋ ਉਹ ਡਿਪੈਂਡ ਕਰਦਾ ਤੁਹਾਡੇ ਤੇ। ਜੇ ਤੁਸੀਂ ਓਵਰ ਦਾ ਕਾਊਂਟਰ ਵਰਤਿਆ ਵਾ ਜਿਹੜੇ ਜੇ ਤੁਸੀਂ ਉਹਦੇ ਨਾਲ ਹੈਪੀ ਆ ਉਹਦੇ ਰਿਜ਼ਲਟਸ ਜਾਂ ਨਹੀਂ। ਪਰ ਬਿਗੇਸਟ ਥਿੰਗ ਉਹਦੇ ਲਈ ਹੈਗਾ ਤੁਹਾਡੇ ਕੋਈ ਵੀ ਉੱਥੇ ਮੋਨੀਟਰ ਨਹੀਂ ਕਰ ਰਿਹਾ। ਸੋ ਹੁਣ ਜੇ ਤੁਹਾਡੇ ਉੱਥੇ ਦੰਦ ਗਲਿਆ ਹੋਇਆ ਵਾ ਜਾਂ ਉਹ ਡਿਕੇ ਆ ਜਾਂ ਇਨਫੈਕਸ਼ਨ ਆ, ਤੇ ਆਪਾਂ ਉਹਦੇ ਉੱਪਰ ਉਹਨੂੰ ਵਾਈਟ ਤਾਂ ਕਰ ਲਾਂਗੇ ਜ਼ਰੂਰ, ਪਰ ਕਈ ਵਾਰੀ ਉਹ ਗਾਂ ਆਈ ਗੈਸ ਤੁਹਾਨੂੰ ਗਾਂ bigger issues ਗਾਂ ਹੋਣ ਲੱਗ ਜਾਂਦੇ ਆ। So biggest thing is I would say like under some supervision ਹੋਣਾ ਚਾਹੀਦਾ। ਪਰ ਹਾਂਜੀ over the counter options ਹੈਗੀਆਂ ਨੇ, ਪਰ ਕਈ ਵਾਰੀ ਉਹਨਾਂ ਦੀ limited options ਹੁੰਦੀ ਆ। ਤੇ biggest thing with whitening is ਜਾਂ ਜਿਵੇਂ ਆਪਾਂ ਅੱਗੇ ਕਹਿੰਦੇ ਸੀਗੇ ਤੁਹਾਡੀ age make sure ਵੀ ਕਾਫੀ young ਨਹੀਂਗੇ ਜਿਹੜੇ kids ਜਿਨ੍ਹਾਂ ਨੂੰ ਆਪਣਾ whitening ਕਰ ਰਹੇ ਆ, ਤੇ how often ਤੁਸੀਂ white ਕਰ ਰਹੇ ਆ। ਸੋ ਕਈ ਲੋਕ ਇਹ ਆਦਤ ਪੈ ਦਿੰਦੇ ਆ ਜਿਵੇਂ like ਹਰੇਕ week ਜਾਂ every 2 weeks ਉਹ whitening ਕਰ ਰਹੇ ਆ, and that's not good, that's harmful। ਹਾਂਜੀ ਟ੍ਰੀਟਮੈਂਟ ਵਾਂਗੂ ਹੀ ਲੈਂਦੇ ਆ, ਕਿਤੇ ਪਾਰਟੀ 'ਚ ਜਾਣਾ ਚਲੋ ਜੀ ਵਾਈਟਨਿੰਗ ਕਰ ਲਓ ਘਰੇ ਬੈਠੇ। ਹਾਂਜੀ I mean ਕੁਝ ਹੱਦ ਤੱਕ ਉਹ ਠੀਕ ਆ, ਪਰ ਜਦੋਂ ਆਪਾਂ ਕਰ ਰਹੇ ਆ ਇੰਨੇ ਰਿਪੀਟਡਲੀ ਕਰ ਰਹੇ ਆ then that's not good for your teeth। ਹਾਂਜੀ। ਤੇ ਤੁਹਾਡੀ ਫੈਸਿਲਿਟੀ ਤੇ ਵੀ ਅਵੇਲੇਬਲ ਆ ਟੀਥ ਵਾਈਟਨਿੰਗ ਸਰਵਿਸਿਜ਼? ਉਹ ਤੁਸੀਂ ਕਿਹੜੀ ਸਰਵਿਸ ਐਗਜ਼ੈਕਟ ਹੈਗੀ ਆ, ਤੇ ਮਤਲਬ ਉਹਦੀ ਕਾਸਟ ਵਾਈਜ਼ ਵੀ ਕਿੱਥੇ ਕੁ ਵੇਰੀ ਕਰਦੀ ਆ, ਐਂਡ ਜੇ ਆਪਾਂ ਇੱਕ ਵਾਰੀ ਕਰਵਾਉਣੇ ਆ ਕਿੰਨੇ ਟਾਈਮ ਤੱਕ ਆਪਾਂ ਨੂੰ ਕਰਵਾਉਣ ਦੀ ਲੋੜ ਨਹੀਂ? ਹਾਂਜੀ। ਸੋ ਜਿਹੜੀ ਇਨ ਆਫਿਸ ਵਾਈਟਨਿੰਗ ਆ, ਤੇ ਇੱਕ ਹੁੰਦੀ ਹੈ ਜਿਵੇਂ ਆਪਾਂ ਜਿਹੜੀਆਂ ਕਸਟਮ ਟਰੇਸ ਤੁਹਾਡੇ ਲਈ ਬਣਾ ਰਹੇ ਆ, ਤੇ ਉਹਦੇ 'ਚ ਤੁਸੀਂ ਵਾਈਟਨਿੰਗ ਜੈਲ ਪਾ ਕੇ ਤੁਸੀਂ ਉਹਨੂੰ ਘਰੇ ਵਰਤ ਸਕਦੇ ਆ। ਸੋ ਉਹ ਜੇ ਆਪਾਂ ਉਹਨਾਂ ਦੋਨਾਂ 'ਚੋਂ ਜਦੋਂ ਡਾਇਗਨੋਸ ਕਰਨਾ ਜਾਂ ਕਿਹੜੀ ਤੁਹਾਡੇ ਲਈ ਠੀਕ ਆ, ਉਹ ਡਿਪੈਂਡ ਕਰਦਾ ਪੇਸ਼ੈਂਟ ਲਈ। ਸੋ ਕਈ ਪੇਸ਼ੈਂਟ ਕਹਿਣਗੇ ਵੀ ਮੈਂ ਇੱਕ ਵਾਰੀ ਆਉਣਾ ਤੇ ਇੱਕ ਵਾਰੀ ਡਨ ਹੋਣਾ ਚਾਹੀਦਾ, ਤੇ ਮੈਂ ਉਸ ਤੋਂ ਬਾਅਦ 'ਚ ਰੋਜ਼ ਨਹੀਂ ਕਰਨਾ ਹੈਗਾ। ਸੋ ਉਹਨਾਂ ਲਈ ਇਨ ਆਫਿਸ ਵਾਈਟਨਿੰਗ ਇਜ਼ ਅ ਬੈਟਰ ਆਪਸ਼ਨ। ਤੇ ਜਾਂ ਉਹ ਜਿਨ੍ਹਾਂ ਦੇ ਕਾਫੀ ਸਟੇਨਿੰਗ ਆ, ਕਾਫੀ ਡਾਰਕ ਆ, ਤੇ ਆਪਾਂ ਨੂੰ ਮੋਰ ਡਰਾਮੈਟਿਕ ਰਿਜ਼ਲਟਸ ਮੰਗਦੇ ਆ, ਤਾਂ ਉਹਦੇ ਲਈ ਇਨ ਆਫਿਸ ਵਾਈਟਨਿੰਗ ਹੋਊਗੀ। ਤੇ ਜਿਹੜੇ ਟੇਕ ਹੋਮ ਆ ਉਹ ਬੇਸਿਕਲੀ ਅਸੀਂ ਮੋਲਡ ਬਣਾਉਂਦੇ ਆ ਤੁਹਾਡੇ ਦੰਦਾਂ ਲਈ। ਸੋ ਇਟਸ ਕਸਟਮ ਟਰੇ ਤੁਹਾਡੇ ਲਈ, ਤੇ ਉਹਦੇ ਲਈ ਤੁਸੀਂ ਵਾਈਟਨਿੰਗ ਜੈਲ ਪਾ ਰਹੇ ਆ, ਐਂਡ ਤੇ ਉਹਦਾ ਇੱਕ ਕੋਰਸ 2 ਵੀਕਸ ਲਈ ਹੁੰਦਾ ਵਾ, ਪਰ ਉਹ ਤੁਸੀਂ ਘਰੇ ਉਹ ਰੋਜ਼ ਉਹਨੂੰ ਪਾਓਗੇ ਫॉर 2 ਵੀਕਸ। ਉਹ ਹੁੰਦੇ ਆ ਜਿਵੇਂ ਲਾਈਕ ਜੇ ਤੁਹਾਡੀ ਸੈਂਸਿਟਿਵਿਟੀ ਆ ਆਲਰੇਡੀ ਤੁਹਾਡੇ ਦੰਦ ਹੈਗੇ, ਤਾਂ ਉਹ ਆਪਾਂ ਬਾਲੀ ਸਟਰੋਂਗ ਨਾਲ ਨਹੀਂ ਕਰਨਾ ਚਾਹੁੰਦੇ ਇਨ ਆਫਿਸ ਵਾਲੇ ਨਾਲ, ਸੋ ਟੇਕ ਹੋਮ ਕਰਾਂਗੇ। ਪਰ ਇਹਨਾਂ ਦੇ cost just depends. ਕਈ ਵਾਰੀ it could be anywhere from $250 to $400 ਉਹਦੇ ਲਈ, ਪਰ ਉਹ ਡਿਪੈਂਡ ਕਰਦਾ। ਹੁਣ ਜਿਵੇਂ ਲਾਈਕ ਜੇ ਇੱਕ ਵਾਰੀ ਤੁਸੀਂ ਉਹਨੂੰ ਟਰੇਜ਼ ਬਣਾ ਲੀਆਂ ਤਾਂ ਉਹਨਾਂ ਨੂੰ ਤੁਸੀਂ ਰਿਪੀਟਡਲੀ ਯੂਜ਼ ਕਰ ਸਕਦੇ ਆ। ਸੋ ਜੇ ਆਪਾਂ ਕਈ ਵਾਰੀ ਕਹਿ ਦਿੰਦੇ ਆ ਓਵਰ ਦਾ ਕਾਊਂਟਰ ਤੁਸੀਂ ਲੈ ਲਏ, ਪਰ ਹਰੇਕ ਵਾਰੀ you're still spending $40 bucks, $45 bucks every single time, ਉਹ ਆਪੇ ਐਡ ਅਪ ਹੋ ਜਾਂਦਾ। ਹਾਂਜੀ। ਸੋ ਉਹ ਜੇ ਤੁਸੀਂ ਕਹਿ ਲਾਈਕ, ਸੋ I would suggest ਤਾਂ ਕਿ somebody ਤੁਹਾਡੀ ਮੋਨੀਟਰ ਕਰ ਰਿਹਾ ਤੇ ਤੁਹਾਨੂੰ at least ਕਸਟਮਾਈਜ਼ ਤੁਹਾਡੀ ਕੇਅਰ ਕਰ ਸਕਦਾ। ਸੋ ਦੈਟਸ ਟਿਪੀਕਲੀ ਅ ਬੈਟਰ ਰਾਊਟ। ਤੇ ਇਹਦੇ ਵਿੱਚ ਕੋਈ ਆਫਟਰ ਕੇਅਰ ਦਾ ਵੀ ਹੁੰਦਾ ਵਾ ਕਿ ਸਰਟਨ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਜੇ ਤੁਸੀਂ ਉਸ ਪ੍ਰੋਸੈਸ ਦੇ ਥਰੂ ਜਾ ਰਹੇ ਆ? ਇਹਦਾ ਵੀ? ਹਾਂਜੀ, 48 ਆਵਰਸ ਲਈ ਐਟ ਲੀਸਟ। ਸੋ ਉਹ ਅਸੀਂ ਉਹਨਾਂ ਨੂੰ ਕਹੋਗੇ ਜਿਹੜੀ ਚੀਜ਼ ਤੁਹਾਡੀ ਵਾਈਟ ਸ਼ਰਟ ਨੂੰ ਸਟੇਨ ਕਰ ਸਕਦੀ ਆ, ਤਾਂ ਉਹਨੂੰ ਤੁਸੀਂ ਅਵੋਇਡ ਕਰੋ 48 ਆਵਰਸ ਲਈ। ਉਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਕਿੰਨੇ ਟਾਈਮ ਲਈ ਉਹਦੇ ਰਿਜ਼ਲਟਸ ਰਹਿ ਰਹੇ ਆ, ਸੋ ਉਹ ਡਿਪੈਂਡ ਕਰਦਾ ਤੁਸੀਂ ਕਿੰਨੀਆਂ ਚੀਜ਼ਾਂ ਖਾ ਰਹੇ ਆ। ਸੋ ਜਿਵੇਂ ਜੇ ਆਪਣੇ ਟੀ ਜਾਂ ਜਿਵੇਂ ਲਾਈਕ ਬਲੈਕ ਟੀ ਜਾਂ ਕਾਫੀ ਸਟੇਨ ਕਰ ਰਹੇ ਆ, ਜਾਂ ਕਈ ਹੋਣਗੇ ਜਿਵੇਂ ਲਾਈਕ ਬਲੂਬੇਰੀਜ਼ ਜਾਂ ਪਾਸਤਾ ਸਾਸ, ਜਿਹੜੇ ਰੈੱਡ ਆ, ਜਿਹੜੀ ਵੀ ਪਿਗਮੈਂਟਡ ਚੀਜ਼ ਆ, ਉਹ ਜਿੰਨੀਆਂ ਆਪਾਂ ਜ਼ਿਆਦਾ ਕਰ ਰਹੇ ਆ ਤਾਂ ਉਹ ਜ਼ਿਆਦਾ ਤੁਹਾਡੇ ਸਟੇਨ ਤੁਹਾਡੇ ਕੁਇਕਰ ਤੁਸੀਂ ਐਡ ਕਰੋਗੇ। ਸੋ ਉਹ ਡਿਪੈਂਡ ਕਰਦਾ ਤੁਹਾਡੇ ਤੇ ਵੀ ਤੁਸੀਂ ਕਿੰਨੀਆਂ ਪਿਗਮੈਂਟਡ ਫੂਡਸ ਖਾ ਰਹੇ ਆ ਤੇ ਵੀ ਕਿੰਨੀ ਆਫਟਨ ਤੁਹਾਨੂੰ ਲੋੜ ਆ।
ਉਹ ਫਿਰ ਜਿੱਦਾਂ ਤੁਸੀਂ ਕਿਹਾ ਕਿ ਜਦੋਂ ਪ੍ਰੋਸੀਜਰ ਦੇ ਦੌਰਾਨ ਕੋਈ ਨਾ ਕੋਈ ਤੁਹਾਨੂੰ ਮੋਨੀਟਰ ਕਰ ਸਕਦਾ ਐਂਡ ਆਲਸੋ ਤੁਹਾਨੂੰ ਗਾਈਡ ਵੀ ਕਰ ਸਕਦੇ ਕਿ ਤੁਹਾਨੂੰ ਕੀ ਖਾਣਾ ਪੀਣਾ ਚਾਹੀਦਾ, ਕੀ ਤੁਹਾਨੂੰ ਅਵੋਇਡ ਕਰਨਾ ਚਾਹੀਦਾ, ਤਾਂ ਕਿ ਤੁਹਾਨੂੰ ਲੌਂਗ ਲਾਸਟਿਕ ਰਿਜ਼ਲਟ ਮਿਲਣ, ਥੋੜਾ ਜਿਹਾ ਜ਼ਿਆਦਾ ਟਾਈਮ ਉਹਦੇ ਨਾਲ ਤੁਹਾਡਾ ਲੰਘ ਸਕੇ। ਹਾਂਜੀ ਕੁਲਵਿੰਦਰ ਜੀ, ਜਿਵੇਂ ਕਿ ਆਪਣੇ ਨਾ ਬਹੁਤ ਕਾਮਨ ਚੀਜ਼ ਹੈ ਕਿ ਬਿਕੋਜ਼ ਇੰਪਲਾਂਟਸ ਤੇ ਵਨੀਅਰਸ ਬਹੁਤ ਐਕਸਪੈਂਸਿਵ ਕੈਟਾਗਰੀ ਵਿੱਚ ਆ ਜਾਂਦੇ ਆ, ਤੇ ਇਹਨੂੰ ਕਰਾਉਣ ਲਈ ਕਈ ਵਾਰੀ ਪੇਸ਼ੈਂਟਸ ਇੰਡੀਆ ਚਲੇ ਜਾਂਦੇ ਆ, ਮੈਕਸੀਕੋ ਚਲੇ ਜਾਂਦੇ ਆ, ਤੇ ਇਹਨੂੰ ਕਿਉਂ, ਇਹਦਾ ਹੱਲ ਕੀ ਹੋ ਸਕਦਾ? ਕਿ ਇੱਕ ਤਾਂ ਇਹ ਹੈ ਕਿ ਵੀ ਉੱਥੇ ਜਾ ਕੇ ਕਈ ਵਾਰੀ ਪ੍ਰੋਸੀਜਰ ਆਪਣਾ ਸੈੱਟ ਨਾ ਬੈਠੇ ਰਹੇ, ਕਈ ਵਾਰੀ ਇਹ ਵੀ ਹੋ ਸਕਦਾ ਕਿਉਂਕਿ ਆਪਣੇ ਕੋਲ ਬਹੁਤ ਲਿਮਿਟਿਡ ਟਾਈਮ ਹੁੰਦਾ, 2 ਹਫ਼ਤੇ 3 ਹਫ਼ਤੇ ਤੋਂ ਬਾਅਦ ਆਪਾਂ ਇੰਡੀਆ ਨਹੀਂ ਜਾ ਸਕਦੇ, ਤੇ ਇੱਕ ਗੈਪ ਬਹੁਤ ਹੈ ਡਿਸਟੈਂਸ ਵਾਈਜ਼, ਉਹਨੂੰ ਵਾਪਸ ਡਾਕਟਰਸ ਕੋਲ ਜਾਣਾ ਹੈ ਥੋੜਾ ਇੰਪੋਸੀਬਲ ਹੀ ਹੋ ਜਾਂਦਾ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ, ਇਹ concept actually dental tourism ਕਹਿ ਰਹੇ ਹਨ because ਇਹ ਇੰਨੀ common ਆ, ਪਰ ਆਪਣੇ ਲਈ of course ਇੰਡੀਆ ਜਾਣ ਤਾਂ ਫਿਰ ਵੀ ਕਾਫੀ ਦੂਰ ਪੈ ਜਾਂਦਾ, ਪਰ ਆਪਣੇ ਇੱਥੇ ਮੈਕਸੀਕੋ ਕਿਉਂਕਿ ਨੇੜੇ ਪੈਂਦਾ ਤਾਂ ਬਹੁਤ ਲੋਕ ਉੱਥੇ ਜਾ ਰਹੇ ਆ, border cross ਕਰਕੇ ਉੱਥੇ ਜਾ ਰਹੇ ਆ, ਸੋ ਉਹਦਾ ਮੇਨ ਇਸ਼ੂ ਹੋ ਜਾਂਦਾ ਕਿਉਂਕਿ ਤੁਹਾਨੂੰ as a consumer ਜਾਂ as a patient ਤੁਹਾਨੂੰ ਬਹੁਤ it's very hard to tell ਵੀ ਤੁਹਾਡੇ quality of work ਕਿਹੜਾ ਤੁਹਾਡੇ ਹੋ ਰਿਹਾ ਕਿਉਂਕਿ ਤੁਸੀਂ ਦੇਖ ਨਹੀਂ ਸਕਦੇ, right? ਸੋ ਉਹਦੇ ਨਾਲ ਤੁਹਾਨੂੰ finding the right provider ਵੀ ਜਿਹਨੂੰ ਤੁਸੀਂ trust ਕਰ ਸਕਦੇ ਆ ਤੇ ਤੁਹਾਨੂੰ ਪਤਾ ਵੀ ਉਹ quality ਤੁਹਾਨੂੰ deliver ਕਰਨਗੇ, ਉਹ ਬਹੁਤ ਔਖਾ ਵਾ ਕਿਉਂਕਿ ਆਪਾਂ ਇੱਕ ਵਾਰੀ ਉੱਥੇ ਜਾਵਾਂਗੇ, ਆਪਦਾ ਪ੍ਰੋਸੀਜਰ ਕਰ ਲਿਆ ਤੇ ਉਦੋਂ ਬਾਅਦ ਚ ਆਪਾਂ ਵਾਪਸ ਆ ਜਾਣਾ, ਉਦੋਂ ਬਾਅਦ ਚ ਕੋਈ ਵੀ ਜੇ ਇਸ਼ੂ ਆਇਆ ਤੇ ਉਹਨੂੰ ਕਿਹਨੇ ਹੈਂਡਲ ਕਰਨਾ, ਉਹ ਫਿਰ ਤੁਸੀਂ ਵਿੱਚ ਵਿਚਾਲੇ ਫਸ ਜਾਂਦੇ ਆ ਕਿਉਂਕਿ ਜੇ ਤੁਸੀਂ ਵਾਪਸ ਆਓਗੇ, ਜੇ ਹੁਣ ਜਿਵੇਂ ਤੁਸੀਂ ਮੇਰੇ ਕੋਲੇ ਆਏ ਤਾਂ ਲਾਇਬਿਲਿਟੀ ਇਸ਼ੂ ਮੇਰੇ ਲਈ ਬਣ ਜਾਂਦਾ। ਹੁਣ ਜੇ ਉਹ ਤੁਹਾਡਾ ਗਾਂ ਫੇਲ ਹੋਇਆ ਜਾਂ ਇਨਪ੍ਰੋਪਰ ਟ੍ਰੀਟਮੈਂਟ ਹੋਈ, ਜੇ ਹੁਣ ਮੈਂ ਉਹਦੇ ਤੇ ਵਰਕ ਕਰਦੀ ਆ ਤਾਂ ਮੈਂ ਉਹਦੀ ਲਾਇਬਿਲਿਟੀ ਲੈ ਰਹੀ ਹਾਂ, ਸੋ ਤਾਂ ਕਰਕੇ ਕਾਫੀ ਵਾਰੀ ਤੁਸੀਂ ਦੇਖੋਗੇ ਜੇ ਤੁਸੀਂ ਵਾਪਸ ਆਉਣੇ ਤਾਂ ਕੋਈ ਫਿਰ ਛੇਤੀ ਤੁਹਾਨੂੰ ਹੱਥ ਨਹੀਂ ਲਾ ਰਿਹਾ ਤੁਹਾਡੇ ਵਰਕ ਲਈ ਜਿਹੜੀ ਤੁਸੀਂ ਕਰ ਰਹੇ ਆ, ਤੇ ਵਾਪਸ ਜਾਣਾ ਫਿਰ ਉਹ ਔਖਾ ਹੋ ਜਾਂਦਾ, ਸੋ ਤੁਸੀਂ ਵਿੱਚ ਵਿਚਾਲੇ ਫਸ ਜਾਂਦੇ ਆ। ਸੋ ਉਹਦੇ ਲਈ ਆਈ ਥਿੰਕ ਫਾਈਂਡਿੰਗ, ਜੇ ਤੁਸੀਂ ਕਹੋਗੇ ਵੀ ਜਿਵੇਂ ਲਾਈਕ ਰਿਪਿਊਟੇਬਲ ਡੈਂਟਿਸਟ ਔਰ ਪਰਸਨ ਜਿਹਨੂੰ ਤੁਸੀਂ ਟਰਸਟ ਕਰ ਰਹੇ ਆ ਤੇ ਤੁਹਾਨੂੰ ਪਤਾ ਵੀ ਗੁੱਡ ਕੁਆਲਿਟੀ ਡੈਂਟਲ ਕੇਅਰ ਤੁਹਾਨੂੰ ਦੇ ਰਹੇ ਆ, ਤਾਂ that's always the best option। ਤਾਂ ਕਰਕੇ I mean at the office we do offer ਜਿਹੜੀਆਂ ਜਿਵੇਂ ਤੁਸੀਂ ਕਹਿ ਰਹੇ ਸੀ financing options, ਤਾਂ ਕਿ bigger procedures ਜਿਹੜੇ veneers ਤੇ implants are more bigger expensive procedure, but you can finance them and you can have some ਤੁਹਾਡੀ ਕੋਈ arrangement ਆਪਾਂ ਕਰ ਸਕਦੇ ਹਾਂ ਵੀ ਤਾਂ ਕਿ ਤੁਹਾਡੇ ਲਈ more accessible ਹੋਵੇ ਉਹ ਤੇ ਤੁਹਾਨੂੰ ਗਾਂ traveling ਕਰਨ ਦੀ ਲੋੜ ਨਾ ਪਵੇ। ਹਾਂਜੀ, ਇਹ ਜਿਹੜੇ ਪ੍ਰੋਸੀਜਰ ਹੈ ਜਿਵੇਂ ਤੁਸੀਂ ਸਾਡੇ ਦਰਸ਼ਕਾਂ ਨਾਲ ਬਰੀਫਲੀ ਜੇ ਸ਼ੇਅਰ ਕਰੋਗੇ ਆਪਾਂ ਕਿਉਂ ਕਰਦੇ ਇੰਪਲਾਂਟਸ ਤੇ veneers? ਸੋ ਇੰਪਲਾਂਟਸ ਟਿਪਿਕਲੀ ਉਦੋਂ ਹੁੰਦਾ ਵੀ ਜਦੋਂ ਤੁਹਾਡੇ ਆਪਾਂ ਕਹੋਗੇ ਵੀ ਡੈਂਟਲ ਸਾਈਕਲ ਦੇ ਬਿਲਕੁਲ ਐਂਡ ਤੇ ਹੋ ਗਏ, ਇਹਦਾ ਮਤਲਬ ਵੀ ਦੰਦ ਹੁਣ ਸੇਵੇਬਲ ਨਹੀਂ ਰਿਹਾ ਤੇ ਆਪਾਂ ਨੂੰ ਉਹ ਐਕਸਟ੍ਰੈਕਟ ਕਰਨਾ ਪੈਂਦਾ। ਜਦੋਂ ਐਕਸਟ੍ਰੈਕਟ ਕਰ ਰਹੇ ਆ ਤਾਂ ਉਹ ਸਪੇਸ ਤੁਸੀਂ ਕਾਹਦੇ ਨਾਲ ਫਿਲ ਕਰੋਗੇ? ਸੋ ਉਹਦੇ ਲਈ ਜੇ implant ਤੁਹਾਡੇ ਇੱਕ ਨੈਚੁਰਲ ਦੰਦ ਨੂੰ ਮਿਮਿਕ ਕਰ ਰਹੇ ਆ, ਸੋ ਤੁਸੀਂ ਬੇਸਿਕਲੀ ਇੱਕ ਸਕਰੂ ਪਾ ਰਹੇ ਆ ਉੱਥੇ, I mean it's the easiest way to explain it, it looks like a screw, ਤੇ ਉਦੋਂ ਬਾਅਦ ਚੋਂ ਤੁਹਾਡੀ ਬੋਨ ਉਹਦੇ ਆਲੇ ਦੁਆਲੇ ਗਰੋ ਕਰ ਰਹੀ ਆ, ਸੋ ਉਹ ਟਾਈਮ ਤੁਹਾਨੂੰ ਕਈ ਵਾਰੀ can be 3 to 4 months, ਤੇ ਉਦੋਂ ਬਾਅਦ ਚੋਂ ਤੁਹਾਡੇ ਫਿਰ ਬਾਅਦ ਚੋਂ ਕਰਾਊਨ ਲੱਗ ਰਿਹਾ ਵਾ। ਸੋ ਉਹ process, yes it's a long process and it's an expensive process, ਪਰ ਜੇ ਆਪਾਂ ਸੱਚੀ ਉਹਦਾ success rate 95% ਆ, ਸੋ ਉਹ long time it's an investment in your health, so ਤਾਂ ਕਰਕੇ ਉਹਦੀ ਲੋੜ ਆ। ਹੁਣ ਜਿਵੇਂ ਤੁਸੀਂ veneer ਕਿਹਾ, veneers ਆਪਾਂ honestly California ਰਹਿ ਕੇ we're in a very cosmetic area, ਤਾਂ ਕਰਕੇ veneers are very common, ਤੇ ਉਹਦੇ ਨਾਲ ਆਪਾਂ ਜਾਂ ਤਾਂ it's mainly for beauty but not always। ਹੁਣ ਕਈ ਵਾਰੀ if you have some spacing ਜਾਂ ਤੁਹਾਡੇ ਦੰਦ ਕਈਆਂ ਦੇ ਜਿਵੇਂ ਸਾਈਡ ਵਾਲੇ ਥੋੜੇ ਛੋਟੇ ਹੋਣਗੇ ਤੇ ਬਾਕੀ ਨਾਰਮਲ ਸਾਈਜ਼ ਦੰਦ ਹੋਣਗੇ, ਤਾਂ veneers ਨਾਲ ਕਈ ਵਾਰੀ ਆਪਾਂ ਸਾਰੇ ਉਹਨਾਂ ਨੂੰ at least symmetry ਦੇ ਸਕਦੇ ਆ, ਤੇ so it is improving their smile, but it is a very common practice within the cosmetic world। ਤੇ ਇਹਦੇ ਲਈ ਤੁਸੀਂ ਕੰਸਲਟੇਸ਼ਨ ਆਫਰ ਕਰਦੇ ਹੋ? ਵੈਸੇ ਕਾਸਟਲੀ ਸੁਣ ਕੇ ਇਮੇਜਿਨ ਕਰਕੇ ਆਪਣੇ ਪੇਸ਼ੈਂਟਸ ਡਰੇ ਹੁੰਦੇ ਆ ਕਿ ਪਤਾ ਨਹੀਂ ਕਿੰਨਾ ਖਰਚਾ ਹੋ ਜਾਣਾ, ਉਹਦੇ ਲਈ ਤੁਸੀਂ ਕੰਸਲਟੇਸ਼ਨ ਆਫਰ ਕਰਦੇ ਹੋ? ਹਾਂਜੀ, of course, ਹਾਂਜੀ we do, I was going to say see second opinions ਹਰੇਕ ਚੀਜ਼ ਲਈ we do offer that, ਤੇ I think ਜੇ ਤੁਸੀਂ ਸ਼ੋ ਮੈਂਸ਼ਨ ਕਰਾਂਗੇ ਤਾਂ courtesy ਤੁਹਾਡੇ ਕੰਸਲਟੇਸ਼ਨ ਜ਼ਰੂਰ ਕਰ ਸਕਦੇ ਆ। ਅੱਛਾ, ਥੈਂਕ ਯੂ ਜੀ। ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹਾਂਗੇ ਕਿ ਸਾਡੇ ਸ਼ੋਅ ਦਾ ਨਾਮ ਮੈਂਸ਼ਨ ਕਰੋ, ਤੁਹਾਨੂੰ ਡਿਸਕਾਊਂਟ ਪੱਕਾ ਮਿਲੂਗਾ।
ਤੇ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਤੁਸੀਂ ਪੰਜਾਬੀ ਬਹੁਤ ਹੀ ਵਧੀਆ ਬੋਲਦੇ ਆ ਨਾ, ਤੇ ਉਹਦਾ ਤੁਹਾਨੂੰ ਤਾਂ ਫਾਇਦਾ ਹੈ ਹੀ ਹੈ, ਸਾਡੀ ਕਮਿਊਨਿਟੀ ਨੂੰ ਫਾਇਦਾ ਹੈ। ਕਈ ਵਾਰੀ ਜਦੋਂ ਆਪਣੇ ਪੇਰੈਂਟਸ ਕਈ ਵਾਰੀ ਇੰਡੀਆ ਤੋਂ ਆਪਾਂ ਨੂੰ ਵਿਜ਼ਿਟ ਕਰਨ ਆਉਂਦੇ ਆ, ਜਾਂ ਇੱਕ 올ਡ ਏਜ ਵਿੱਚ ਆਣ ਕੇ ਉਹ ਥਿੰਕ ਕਰਦੇ ਕਿ ਚਲੋ ਆਪਣੇ ਬੱਚਿਆਂ ਦੇ ਕੋਲ ਆਪਾਂ ਮੂਵ ਹੋ ਜਾਈਏ, ਤੇ ਉਹਨਾਂ ਨੂੰ ਜਦੋਂ ਕਿਸੇ ਡਾਕਟਰ ਕੋਲ ਲੈ ਕੇ ਜਾਂਦੇ ਆ ਆਪਾਂ, ਤੇ ਬਹੁਤ ਜ਼ਰੂਰੀ ਹੋ ਜਾਂਦਾ ਵਾ ਕਿ ਉਹਨਾਂ ਨੂੰ ਇਹੋ ਜਿਹੇ ਡਾਕਟਰ ਦੀ ਜ਼ਰੂਰਤ ਵਾ ਕਿ ਜਿਹੜਾ ਉਹਨਾਂ ਦੇ ਨਾਲ ਕਨੈਕਟ ਕਰ ਸਕੇ। ਤਾਂ ਲੈਂਗੁਏਜ ਇੱਕ ਇਹੋ ਜਿਹਾ ਚੀਜ਼ ਵਾ ਕਿ ਜੇ ਉਹ ਆਪਣੀ ਰਲ ਜਾਵੇ ਤੇ ਆਪਾਂ ਈਜ਼ੀਲੀ ਕਨੈਕਟ ਕਰ ਜਾਂਦੇ ਆ। ਕੋਈ ਉਹਦਾ ਕੋਈ ਕਿੱਸਾ ਦੱਸੋ ਕਿ ਜਿੱਥੇ ਤੁਹਾਡੇ ਕੋਲ ਸਾਡੀ ਕਮਿਊਨਿਟੀ ਦੇ ਕੋਈ ਬਜ਼ੁਰਗ ਆਏ ਹੋਣ ਜਿਨ੍ਹਾਂ ਨੇ ਤੁਹਾਡੀ ਲੈਂਗੁਏਜ ਕਰਕੇ ਤੁਹਾਡੇ ਨਾਲ ਬਹੁਤ ਕਨੈਕਟ ਕੀਤਾ ਹੋਵੇ। I think ਹਰੇਕ ਵਾਰੀ ਜਦੋਂ ਐਟਲੀਸਟ ਜੇ ਕੋਈ ਇੰਡੀਅਨ ਜਾਂ ਪੰਜਾਬੀ ਹੁੰਦਾ ਤਾਂ ਮੈਂ ਇੱਕ ਵਾਰੀ ਸਤਿ ਸ੍ਰੀ ਅਕਾਲ ਨਾਲ ਤਾਂ ਜ਼ਰੂਰ ਸ਼ੁਰੂ ਕਰੂੰਗੀ, ਤੇ ਉਦੋਂ ਬਾਅਦ ਤਾਂ ਕਿ ਐਟਲੀਸਟ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਹਾਂ ਮੈਂ ਪੰਜਾਬੀ ਬੋਲ ਸਕਦੀ ਹਾਂ। ਪਰ ਉਹ ਪ੍ਰੈਫਰੈਂਸ ਹੁੰਦੀ ਹੈ, ਕਈ ਕਹਿਣਗੇ ਮੈਂ ਇੰਗਲਿਸ਼ ਨਾਲ ਹੀ ਗੱਲ ਕਰਨੀ ਹੈ which is fine, ਪਰ that way ਪੰਜਾਬੀ ਵੀ ਕਰ ਸਕਦੇ ਆ। ਹੁਣ ਮੇਰੇ ਕੋਲੇ ਵੈਸੇ ਹੈ ਤਾਂ ਕਾਫੀ ਬਜ਼ੁਰਗ ਜਿਹੜੇ ਆ ਰਹੇ ਆ, ਪਰ ਮੈਂ ਇੱਕ ਦਾ ਤੁਹਾਨੂੰ ਦੱਸ ਰਹੀ ਹਾਂ। ਉਹ ਆਪਦੇ ਉਹਨਾਂ ਦੇ ਬੇਟੇ ਉਹਨਾਂ ਲੈ ਕੇ ਆਉਂਦੇ ਸੀਗੇ, ਉਹਨਾਂ ਦੇ ਬੇਟੇ ਇੱਥੇ ਬੋਰਨ ਹੋਏ ਆ, ਤੇ ਉਹਨਾਂ ਨੂੰ ਪੰਜਾਬੀ ਸਮਝ ਆਉਂਦੀ ਸੀਗੀ ਪਰ ਉਹ ਪੰਜਾਬੀ ਬੋਲਣੀ ਨਹੀਂ ਆਈ ਗੈਸ ਆਉਂਦੀ ਸੀਗੀ ਉਹਨਾਂ ਨੂੰ। ਸੋ ਤਾਂ ਹੀ ਉਹ ਮੇਰੇ ਨਾਲ ਉੱਥੇ ਸਾਡੀ ਆਪਰੇਟੋਰੀ 'ਚ ਬੈਠਦੇ ਸੀਗੇ, ਤੇ ਉਹਦੀ ਮੰਮੀ ਉਹਨਾਂ ਨੂੰ ਪੰਜਾਬੀ 'ਚ ਦੱਸਦੇ ਸੀ, ਫਿਰ ਉਹਨਾਂ ਨੇ ਗਾ ਮੈਨੂੰ ਇੰਗਲਿਸ਼ 'ਚ ਦੱਸਣਾ ਜਦੋਂ ਮੇਰੇ ਕੋਲ ਆਏ। ਸੋ ਤਾਂ ਹੀ ਉਹ ਬਾਅਦ 'ਚੋਂ ਉਹਨਾਂ ਨੂੰ ਥੋੜੀ ਸਟਰਗਲ ਹੋ ਰਹੀ ਸੀਗੀ ਆਦੀ ਮੰਮੀ ਦੀ ਪੰਜਾਬੀ ਕਿਵੇਂ ਟ੍ਰਾਂਸਲੇਟ ਕਰਕੇ ਮੈਂ ਕਰਾਂ, ਤੇ ਤਾਂ ਹੀ ਮੈਂ ਕਿਹਾ ਆਂਟੀ ਆਈ ਅੰਡਰਸਟੈਂਡ ਇਟਸ ਓਕੇ। ਤਾਂ ਉਹ ਕਰਕੇ ਉਦੋਂ ਬਾਅਦ 'ਚੋਂ ਤਾਂ ਹੀ ਉਹ ਫਿਰ ਆਪਦੇ ਮੁੰਡੇ ਨੂੰ ਕਹਿੰਦੇ ਮੈਨੂੰ ਇੱਥੇ ਡੋਰ ਤੇ ਛੱਡ ਜਾ ਕਰ, ਤੇ ਬਾਕੀ ਆਲ ਮੈਨੇਜ। ਸੋ ਆਈ ਥਿੰਕ ਉਹਨਾਂ ਨੂੰ ਬਹੁਤ ਖੁਸ਼ੀ ਹੋਈ, ਤਾਂ ਕਿ ਫਿਰ ਮੈਂ ਆਪਦੀ ਜਿਹੜਾ ਵੀ ਮੈਨੂੰ ਤਕਲੀਫ ਹੋ ਰਹੀ ਹੈ, ਜਿਹੜਾ ਕੁਝ ਮੈਂ ਫੀਲ ਕਰ ਰਹੀ ਹਾਂ, ਤਾਂ ਮੈਂ ਡਾਇਰੈਕਟਲੀ ਤੈਨੂੰ ਦੱਸ ਸਕਦੀ ਹਾਂ, ਤੇ ਮੈਨੂੰ ਥਰਡ ਪਰਸਨ ਦੇ ਵਿੱਚ ਦੀ ਜਾਣ ਦੀ ਲੋੜ ਨਹੀਂ ਗੀ। ਸੋ ਆਈ ਥਿੰਕ ਉਹ ਜਿਵੇਂ ਮੈਂ ਕਹਿ ਰਹੀ ਸੀ ਡੈਂਟਿਸਟਰੀ 'ਚ ਟਰਸਟ ਬਹੁਤ ਜ਼ਰੂਰੀ ਹੈ। ਸੋ ਆਈ ਥਿੰਕ ਕਿਉਂਕਿ ਜੇ ਤੁਸੀਂ ਡਾਇਰੈਕਟਲੀ ਆਪਦਾ ਗੱਲ ਕਰ ਸਕਦੇ, ਕਮਿਊਨੀਕੇਟ ਕਰ ਸਕਦੇ ਆ, ਤਾਂ ਉਹਦੇ ਨਾਲ ਤੁਹਾਨੂੰ ਆਪਰਚੁਨਿਟੀ ਮਿਲਦੀ ਹੈ ਵੀ ਡਾਇਰੈਕਟ ਤੁਸੀਂ ਕਨੈਕਸ਼ਨ ਤੇ ਟਰਸਟ ਬਿਲਡ ਕਰਨਾ। ਸੋ ਤੁਹਾਡੀ ਪੰਜਾਬੀ ਲੈਂਗੁਏਜ ਕਰਕੇ ਇੱਕ ਟਰਾਂਸਲੇਟਰ ਦੀ ਜੌਬ ਚਲੇਗੀ। ਫਾਇਦਾ ਵੀ ਹੈ ਬੱਚਿਆਂ ਨਾਲ ਬੈਠਣਾ ਨਹੀਂ ਪੈ ਰਿਹਾ, ਐਂਡ ਬੈਰੀਅਰ ਖਤਮ ਹੋ ਰਿਹਾ। ਹਾਂਜੀ ਸੋ ਆਈ ਥਿੰਕ ਆਪਣੇ ਹੁਣ ਕਈ ਬਜ਼ੁਰਗ ਆਈ ਥਿੰਕ ਬੈਠੇ ਰਹਿੰਦੇ ਆ ਰਾਈਟ, ਵੀ ਹੁਣ ਕੋਈ ਲੈ ਕੇ ਜਾਊਗਾ ਤਾਂ ਮੈਂ ਜਾਊਂਗਾ। ਸੋ ਉਹਦੇ ਨਾਲ ਜੇ ਇੱਕ ਬੈਰੀਅਰ ਤੁਸੀਂ ਰਿਮੂਵ ਕਰ ਸਕਦੇ ਆ, then I think that's a great thing। ਹਾਂਜੀ ਅੱਜ ਕੱਲ ਸਾਰੇ ਕਰੀਅਰ ਓਰੀਐਂਟਡ ਹੈ, ਇੰਨਾ ਬਿਜ਼ੀ ਸਕੇਜੂਲ ਹੁੰਦਾ ਹੈ, ਕੰਮ ਤੋਂ ਆਉਣਾ, ਇੱਕ ਸਪੈਸ਼ਲ ਤਾਂ ਛੁੱਟੀ ਲੈਣੀ, ਕਿੱਥੇ ਤੁਸੀਂ ਜਸਟ 5 ਮਿੰਟ ਡ੍ਰੌਪ ਕੀਤਾ, ਫਿਰ ਪ੍ਰੋਸੀਜਰ ਕਰਨ ਤੋਂ ਬਾਅਦ ਪਿਕ ਕਰ ਲਿਆ, ਕੋਈ ਵੀ ਪਿਕ ਕਰ ਸਕਦਾ। ਸੋ ਇਹ ਸਾਰਿਆਂ ਲਈ ਥੋੜਾ ਸੌਖਾ ਹੋ ਜਾਂਦਾ। ਹਾਂਜੀ ਨਹੀਂ ਜ਼ਰੂਰ ਆਈ ਥਿੰਕ ਬਜ਼ੁਰਗ ਲਈ ਖਾਸ ਕਰਕੇ, ਪਰ ਹਾਂਜੀ ਪਰ ਸਾਰਿਆਂ ਲਈ। ਐਂਡ ਕਈ ਵਾਰੀ ਸਾਡੇ ਇਹ ਵੀ ਹੁੰਦਾ ਸੀ ਕਹਿਣਗੇ ਓਕੇ ਤੁਹਾਡੇ 10 ਮਿੰਟ ਰਹਿ ਗਏ, ਤੁਹਾਡੀ ਮੰਮੀ ਆਲਮੋਸਟ ਡਨ ਹੈ, ਤੁਸੀਂ ਆ ਕੇ ਉਹਨਾਂ ਨੂੰ ਲੈ ਜਾਓ। ਸੋ ਆਈ ਥਿੰਕ ਜੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੈਗੀਆਂ ਨੇ ਜ਼ਰੂਰ, ਪਰ ਆਈ ਥਿੰਕ ਅਸੀਂ ਐਟਲੀਸਟ ਟਰਾਈ ਕਰਦੇ ਹਾਂ ਐਟਲੀਸਟ ਫੰਕਸ਼ਨ ਕਰਨ ਵੀ, ਤਾਂ ਕਿ ਫਿਰ ਸਾਰੇ ਤੁਹਾਡੇ ਫੈਮਿਲੀ ਆ। ਕਿਉਂਕਿ ਅਕਸਰ ਜੇ ਕੋਈ ਉੱਥੇ ਆਉਣਗੇ ਤੁਸੀਂ ਮੈਨੂੰ ਸਪੋਰਟ ਕਰ ਰਹੇ ਆ, ਤਾਂ ਇਹ ਇੰਨਾ ਤਾਂ ਮੈਂ ਵੀ ਕਰ ਹੀ ਸਕਦੀ ਹਾਂ ਤੁਹਾਨੂੰ ਸਪੋਰਟ ਕਰਨ ਨੂੰ। ਸੋ ਉਹਦੇ ਨਾਲ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜ਼ਰੂਰ ਇਟਸ ਨਾਟ ਅ ਬਿਗ ਡੀਲ ਐਟ ਆਲ। ਸੋ ਸਾਡੇ ਲਈ ਵੀ ਡੂ ਦੈਟ ਫॉर ਅ ਲੋਟ ਆਫ ਪੇਸ਼ੈਂਟਸ। ਜਿਵੇਂ ਕਿ ਆਪਾਂ ਕਹਿੰਦੇ ਕਿ ਕਾਫੀ ਹੈਲਥ ਇਸ਼ੂਜ਼ ਹੁੰਦੇ ਆ ਡੈਂਟਿਸਟ ਕੋਲ ਲੋਕੀ ਲੈ ਕੇ ਆਉਂਦੇ ਆਪਣੇ, ਰਾਈਟ? ਉਹਦੇ ਵਿੱਚ ਜਿਵੇਂ ਕਿ ਹੋ ਗਿਆ ਗਮ ਇਸ਼ੂਜ਼ ਹੋ ਗਏ, ਟੀਥ ਸੈਂਸਿਟੀਵਿਟੀ ਹੋ ਗਈ, ਤੇ ਸਭ ਤੋਂ ਕਾਮਨ, ਤੁਸੀਂ ਕਾਫੀ ਦੇਰ ਤੋਂ ਕੰਮ ਕਰ ਰਹੇ ਹੋ ਇਸ ਫੀਲਡ ਵਿੱਚ, ਸਭ ਤੋਂ ਕਾਮਨ ਇਸ਼ੂ ਲੈ ਕੇ ਕੀ ਆਉਂਦੇ ਲੋਕੀ? ਸੋ ਆਈ ਥਿੰਕ ਉਹ ਡਿਪੈਂਡ ਕਰਦਾ। ਸੋ ਜਿਹੜੇ ਰੈਗੂਲਰਲੀ ਆ ਰਹੇ ਆ ਉਹਨਾਂ ਦੇ ਹੋਣਗੇ ਜ਼ਰੂਰ, ਉਹ ਕਹਿ ਦੇਣਗੇ ਵੀ ਸ਼ਾਇਦ ਜੇ ਮੇਰੇ ਕੋਲ ਸੈਂਸਿਟੀਵਿਟੀ ਆ ਰਹੀ ਆ। ਸੋ ਨੋਰਮਲੀ ਜੇ ਆਪਾਂ ਕਹੀਏ ਜੇ ਸੈਂਸਿਟੀਵਿਟੀ ਵੀ ਆ ਰਹੀ ਆ, ਉਹ ਸਿੰਪਟਮ ਆ ਰਾਈਟ, ਇਹਦਾ ਮਤਲਬ ਦੇਅਰਸ ਕੋਈ ਅੰਡਰਲਾਈਂਗ ਇਸ਼ੂ ਗਾ ਜਿਹਦੇ ਕਰਕੇ ਤੁਹਾਡੀ ਬਾਡੀ ਇਹ ਸਿੰਪਟਮ ਤੁਹਾਨੂੰ ਕਰ ਰਹੀ ਆ। ਸੋ ਤਾਂ ਕਰਕੇ ਵੀ ਤੁਸੀਂ ਰੂਟ ਕਾਜ਼ ਜੇ ਲੱਭੋ ਵੀ ਸੈਂਸਿਟੀਵਿਟੀ ਕਾਹਤੋਂ ਆ ਰਹੀ ਆ। ਸੋ ਉਹ ਹੋਗਾ ਤੁਹਾਡਾ ਜਿਹੜਾ ਰੈਗੂਲਰਲੀ ਆ ਰਿਹਾ। ਹੁਣ ਜਿਹੜੇ ਉਹ ਵੈਸੇ ਆ ਰਿਹਾ ਤਾਂ ਉਹ ਵੈਸੇ ਹੋ ਗਿਆ ਵੀ ਮੇਰੇ ਕੁਛ ਤਕਲੀਫ ਹੋ ਰਹੀ ਆ, ਤੇ ਤਾਂ ਕਰਕੇ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਜਿਹੜੇ ਪੇਸ਼ੈਂਟ ਰੈਗੂਲਰਲੀ ਨਹੀਂ ਆਉਂਦੇ ਤਾਂ ਉਹਨਾਂ ਨੂੰ ਕੁਛ ਉਹ ਕਰਕੇ ਉਹ ਧੱਕਾ ਕਰਕੇ ਅੰਦਰ ਆਉਂਦੇ ਆ, ਤਾਂ ਉਹ ਹਮੇਸ਼ਾ ਦਰਦ ਹੀ ਹੁੰਦਾ ਵਾ, ਜਾਂ ਲਾਈਕ ਮੈਂ ਜਾਂ ਸੋ ਜਾਂ ਕੁਛ ਵੀ ਆ। ਪਰ ਸੋ ਉਹ ਡਿਪੈਂਡ ਕਰ ਰਿਹਾ ਵਾ। ਨੋਰਮਲ ਡੇ ਟੂ ਡੇ ਜਿਹੜੇ ਰੈਗੂਲਰ ਪੇਸ਼ੈਂਟਸ ਆ ਉਹਨਾਂ ਦੇ ਜਿਹੜੀਆਂ ਕੰਸਰਨ ਕਾਫੀ ਸਮਾਲ ਤੇ ਮਾਈਨਰ ਹੁੰਦੀਆਂ ਨੇ। ਚਾਹੇ ਓਕੇ ਚਲੋ ਤੁਹਾਡੀ ਸੈਂਸਿਟੀਵਿਟੀ ਆ, ਇਹਦਾ ਮਤਲਬ ਸ਼ਾਇਦ ਤੁਹਾਡੇ ਇੱਥੇ ਡਿਕੇ ਸ਼ੁਰੂ ਹੋ ਰਿਹਾ ਵਾ ਤੇ ਆਪਾਂ ਤੁਹਾਨੂੰ ਫਿਲਿੰਗ ਵਗੈਰਾ ਦੀ ਲੋੜ ਆ, ਜਾਂ ਹੋ ਸਕਦਾ ਵੀ ਤੁਸੀਂ ਸ਼ਾਇਦ ਕਲਿੰਚ ਕਰ ਰਹੇ ਆ ਜਾਂ ਗ੍ਰਾਈਂਡ ਕਰ ਰਹੇ ਆ, ਤੇ ਤਾਂ ਕਰਕੇ ਤੁਹਾਡੇ ਟੀਥ ਜ਼ਿਆਦਾ ਸੈਂਸਿਟਿਵ ਹੋ ਰਹੇ ਆ।
ਜਾਂ ਹੁਣ ਜਾਂ ਤੁਸੀਂ ਬ੍ਰਸ਼ ਜ਼ਿਆਦਾ ਹਾਰਡ ਕਰ ਰਹੇ ਆ ਤਾਂ ਤੁਹਾਡੇ ਦੰਦ ਥੋੜੇ ਸੈਂਸਿਟਿਵ ਹੋ ਗਏ ਆ ਤੇ ਬਾਕੀ ਔਨ ਦੀ ਅਦਰ ਸਾਈਡ ਜਿਵੇਂ ਆਪਾਂ ਕਹਿ ਰਹੇ ਆ ਜੇ ਸਵੈਲਿੰਗ ਤੇ ਹੋਆ ਤਾਂ ਮੈਨੀ ਟਾਈਮਸ ਉਹ ਹੋਗੀ ਲਾਈਕ ਇਨਫੈਕਸ਼ਨ ਐਂਡ ਜਾਂ ਹੋਗਾ ਵੀ ਲਾਈਕ ਕਾਫੀ ਗਲਿਆ ਹੋਇਆ ਤੇ ਤੁਹਾਡੀ ਨਰਵ ਹੁਣ ਤੁਹਾਨੂੰ ਦਰਦ ਕਰ ਰਹੀ ਆ ਤੇ ਤਾਂ ਹੀ ਤੁਸੀਂ ਅੰਦਰ ਆ ਰਹੇ ਆ ਸੋ ਜਦੋਂ ਉਹ ਚੀਜ਼ਾਂ ਹੋ ਰਹੀਆਂ ਨੇ ਤਾਂ ਉਹ ਤੁਹਾਡੇ ਹਮੇਸ਼ਾ ਇਟਸ ਗੋਇੰ ਟੂ ਬੀ ਅ ਮੇਜਰ ਇਸ਼ੂ ਤਾਂ ਉਹੀ ਮੈਂ ਕਹਿ ਰਹੀ ਸੀ ਲਾਈਕ ਉਹ ਸਾਈਕਲ ਤੁਹਾਨੂੰ ਰਿਵਰਸ ਕਰਨਾ ਬਹੁਤ ਔਖਾ ਹੋ ਜਾਂਦਾ ਜਦੋਂ ਆਪਾਂ ਆਉਂਦੇ ਆ ਸਿਰਫ ਪੇਨ ਦੀ ਕਰਕੇ ਕਿਉਂਕਿ ਜੇ ਉਹ ਆਲਰੇਡੀ ਤੁਹਾਡੇ ਦਰਦ ਕਰ ਰਿਹਾ ਤਾਂ ਕੁਛ ਵੀ ਮੈਂ ਕਰਾਂ ਤਾਂ ਹੁਣ ਉਹ ਇੱਕ ਵਾਰੀ ਤਾਂ ਤੁਹਾਨੂੰ ਕੋਰਸ ਉਹਦਾ ਰਨ ਕਰਨਾ ਪੈਣਾ ਵਾ ਜੇ ਉਹ ਨਰਵ ਆ ਚਾਹੇ ਤੁਹਾਡਾ ਰੂਟ ਕਨਾਲ ਉੱਥੇ ਚਾਹੀਦਾ ਚਾਹੇ ਤੁਹਾਨੂੰ ਕਰਾਊਨ ਚਾਹੀਦਾ ਕੁਛ ਵੀ ਚਾਹੀਦਾ ਸੋ ਉਹ ਤੁਹਾਨੂੰ ਹੁਣ ਕੰਪਲੀਟ ਕਰਨਾ ਪੈਣਾ ਸੋ ਇਟਸ ਆਲਵੇਜ਼ ਮੋਰ ਟਰਾਮੈਟਿਕ ਦੈਟ ਵੇ ਜੀ ਸੋ ਡਿਪੈਂਡ ਕਰਦਾ ਹੈ ਠੀਕ ਹੈ ਤੇ ਡਾਕਟਰ ਬਰਾੜ ਇਹ ਵੀ ਸਾਨੂੰ ਤੇ ਸਾਡੇ ਸਰੋਤਿਆਂ ਨੂੰ ਤੁਸੀਂ ਐਡਵਾਈਸ ਕਰੋ ਕਿ ਜਦੋਂ ਆਪਾਂ ਡੈਂਟਿਸਟ ਚੂਜ਼ ਕਰਨਾ ਹੁੰਦਾ ਜਿੱਦਾਂ ਮੈਂ ਆਪਣਾ ਪਰਸਨਲੀ ਦੱਸੀ ਮੈਨੂੰ ਲੱਗਦਾ ਮੈਂ ਤੇ 21 ਸਾਲ ਦੀ ਸੀ ਜਦੋਂ ਮੈਂ ਪਹਿਲੀ ਵਾਰੀ ਡਾਕਟਰ ਕੋਲ ਗਈ ਤੇ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਉਦੋਂ ਹੀ ਗਈ ਜਦੋਂ ਮੈਨੂੰ ਪ੍ਰੋਬਲਮ ਆਈ ਜਦ ਤੱਕ ਪ੍ਰੋਬਲਮ ਨਹੀਂ ਸੀ ਤਦ ਤੱਕ ਗਏ ਨਹੀਂ ਤੇ ਜਦੋਂ ਆਪਾਂ ਚੂਜ਼ ਕਰਨਾ ਹੁੰਦਾ ਤੇ ਸਾਨੂੰ ਕਿਹੜੀਆਂ ਕੁਆਲਿਟੀਜ਼ ਜਿਹੜੀਆਂ ਵਾ ਇੱਕ ਡੈਂਟਿਸਟ ਦੇ ਵਿੱਚ ਦੇਖਣੀਆਂ ਚਾਹੀਦੀਆਂ ਨੇ ਤੇ ਉਸ ਹਿਸਾਬ ਨਾਲ ਫਿਰ ਸਾਨੂੰ ਚੂਜ਼ ਕਰਨਾ ਚਾਹੀਦਾ I think it's very important be ਪਹਿਲਾਂ ਤੁਸੀਂ ਉਹ ਇਨਸਾਨ ਕੋਲ ਜਾਓ ਜਿਹੜਾ ਤੁਸੀਂ ਟਰਸਟ ਕਰਦੇ ਹੋ because ਮੇਰੇ ਕਹਿਣ ਦਾ ਮਤਲਬ ਤੁਸੀਂ close ਹੋ ਰਹੇ ਆ because ਇੱਕ ਤਾਂ ਮੈਂ ਤੁਹਾਡੀ ਪਰਸਨਲ ਸਪੇਸ 'ਚ ਆ ਸੋ ਉਹਦੇ ਨਾਲ ਤੁਹਾਨੂੰ ਕੰਫਰਟ ਲੈਵਲ ਉਹ ਬੰਦੇ ਨਾਲ ਹੋਣਾ ਚਾਹੀਦਾ ਤਾਂ ਕਿ ਫਿਰ ਤੁਸੀਂ ਉਹਨਾਂ ਕੋਲੇ ਤੁਸੀਂ ਆਓਗੇ ਵੀ ਰੈਗੂਲਰਲੀ ਕਿਉਂਕਿ ਤੁਸੀਂ ਕੰਫਰਟੇਬਲ ਆ ਤੇ ਨਾਲੇ ਤੁਸੀਂ ਉਹਨਾਂ ਨੂੰ ਟਰਸਟ ਕਰ ਰਹੇ ਆ ਬਾਕੀ ਉਹਨਾਂ ਦੀ ਕੁਆਲੀਫਿਕੇਸ਼ਨਸ ਚੈੱਕ ਕਰਨ ਨੂੰ ਵੀ ਮੇਕ ਸ਼ੋਰ ਉਹਨਾਂ ਦੀ ਪ੍ਰੋਪਰ ਸਕੂਲਿੰਗ ਕੀਤੀ ਹੋਈ ਆ ਤੇ ਗਾਉਂ at least ਮੇਨਟੇਨ ਕਰ ਰਹੇ ਆ ਸੋ ਸਾਡੀ ਜਿਵੇਂ ਐਜ਼ ਅ ਡੈਂਟਿਸਟ ਤੁਹਾਨੂੰ at least ਮਿਨੀਮਮ ਤੁਹਾਨੂੰ ਰਿਕੁਆਇਰਮੈਂਟ ਕਰਨੀਆਂ ਪੈਂਦੀਆਂ at least up to date ਰਹਿਣ ਨੂੰ ਪਰ some people like me I guess I could say ਜਿਵੇਂ ਤੁਹਾਨੂੰ continuing education ਦਾ ਸ਼ੌਂਕ ਆ ਜਿਵੇਂ ਮੈਨੂੰ ਹੈਗਾ ਸੋ ਤਾਂ ਕਰਕੇ continuously ਚਾਹੇ ਤੁਸੀਂ ਹੁਣ ਜਿਵੇਂ like ਮੈਂ California Dental Association ਦੀ ਮੈਂਬਰ ਆ ਮੈਂ American Academy of General Dentistry ਦੀ ਐਸੋਸੀਏਸ਼ਨ ਦੀ ਆ ਇੱਥੇ local San Fernando Valley Association Dental Society ਦੀ ਮੈਂਬਰ ਆ ਸੋ ਉਹਦੇ ਕਰਕੇ ਤਾਂ ਇਹਦਾ ਮਤਲਬ ਜੇ ਮੈਂ ਹਮੇਸ਼ਾ ਕਲਾਸਿਸ ਜਾ ਰਹੀ ਹਾਂ ਤਾਂ ਮੈਂ up to date ਰਹਿ ਰਹੀ ਆ ਤਾਂ ਕਿ ਕਿਉਂਕਿ ਟੈਕਨੋਲੋਜੀ ਬਦਲ ਰਹੀ ਆ ਮਟੀਰੀਅਲਸ ਬਦਲ ਰਹੇ ਆ So I think that's very important. Baki, I think word of mouth is very good as a referral. So ताकि क्योंकि जे हम तो जिन्हों तुसी already trust कर रहे हैं जो तो उन्हों कोई recommend कर रहे हैं वा क्योंकि उन्हों दी good experience है then I think that's a good sign. ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਡਾਕਟਰ ਬਰਾੜ ਤੁਸੀਂ ਤੇ ਹੁਣ ਆਪਾਂ ਤੁਹਾਡੇ ਨਾਲ ਇੱਕ ਫਨ ਸੈਗਮੈਂਟ ਕਰਾਂਗੇ ਜਿਹਦਾ ਨਾਮ ਹੈ ਰੈਪਿਡ ਫਾਇਰ ਤੇ ਉਹਦੇ ਵਿੱਚ ਸਿਮਰਨ ਤੁਹਾਨੂੰ ਕੁਐਸਚਨ ਪੁੱਛੂਗੇ ਤੇ ਤੁਸੀਂ ਆਨਸਰ ਕਰਨੇ ਆ ਬਸ ਉਹਦੇ ਇਹ ਬਹੁਤ ਈਜ਼ੀ ਹੋਣਾ ਵਾ ਤੇ ਫਨ ਕੰਡੀਸ਼ਨ ਇਜ਼ ਇਟਸ ਰੈਪਿਡ ਐਂਡ ਇਟਸ ਗੋਣਾ ਬੀ ਇਨਸਟੈਂਟ ਠੀਕ ਹੈ ਚਲੋ ਲੈਟਸ ਟਰਾਈ ਠੀਕ ਹੈ ਜੀ ਹਾਊ ਮਚ ਟਾਈਮ ਇਟ ਟੁਕ ਯੂ ਟੂ ਡੂ ਦ ਫਰਸਟ ਇੰਪਲਾਂਟ ਪਹਿਲਾ ਇੰਪਲਾਂਟ ਕਰਨ ਲਈ ਤੁਹਾਨੂੰ ਕਿੰਨਾ ਟਾਈਮ ਲੱਗਿਆ ਸੀ restore ਕਰਨ ਨੂੰ it took me probably an hour and a half ਤੇ ਹੁਣ ਕਿੰਨਾ ਲੱਗਦਾ ਤੁਹਾਨੂੰ ਹੁਣ ਤਾਂ it's a 20-minute process yeah ਠੀਕ ਹੈ ਜੀ ਤੇ ਡਿਫਰੈਂਟ ਕਾਈਂਡ ਆਫ veneers ਅਵੇਲੇਬਲ ਨੇ ਮਾਰਕੀਟ ਵਿੱਚ ਤੇ ਤੁਹਾਡੀ any preference brands ਨੂੰ ਲੈ ਕੇ ਨਹੀਂ it's normally ਤੁਹਾਡੀ lab it depends on a good lab and then it depends on your skill set ਤੇ ਬਾਕੀ ਤੁਸੀਂ ਕਿਹੜੇ materials ਵਰਤਦੇ ਆ depending on the patient and ਤੇ ਉਹਨਾਂ ਦੀ requirements yeah ਠੀਕ ਹੈ ਤੇ tips for maintaining veneers good home care, regular visits. I think if you're doing those two, baki just small issues on give then they'll get caught early on. Okay, ji. Favorite food after complicated dental treatment? Pizza. Always pizza. वैसे थोड़ा guilty pleasure in food. in food Honestly, I love Indian restaurant food. After it's been a while, it's the best comfort food. Yeah. Yeah. Favorite movie, Hollywood, Bollywood? Oh my God. I think I am a Bollywood fan, so I will say kuch kuch hota hai. Yeah. favorite singer or movie star ਹਾਂਜੀ singer I would say have to be Diljit. I would just ਹਾਂਜੀ ਉਹਦੇ ਪਿਛਲੇ ਹਫਤੇ was just at his concert. And then you said movie star Meryl Streep. Yeah. ਠੀਕ ਹੈ ਜੀ coffee or tea? Tea. I'm a chai. There's something about the comfort of chai beginning your morning with that. Yeah. ਕੋਈ ਮਿਲਣ ਨਹੀਂ
ਹੈਗਾ ਉਹਦਾ Yeah. ਫੇਵਰਿਟ ਟਰੈਵਲ ਸਪਾਟ? We did Jordan 2 years ago, and it was incredible. Yeah, yeah. ਕੀ ਖਾਸ ਲੱਗਿਆ ਤੁਹਾਨੂੰ ਤੇ? I think just the culture. I think it was the culture. I think people were so nice, and the food was. I think expectations nahi sige because they all part of the world gay nahi sige. So I think you're just taken back with everything that you saw there. Yeah, Petra is beautiful. Yeah, yeah. Favorite advice ਤੁਸੀਂ ਨਵੇਂ ਗ੍ਰੈਜੂਏਟਸ ਨੂੰ ਦੇਣਾ ਚਾਹੁੰਦੇ ਜਾਂ ਯੰਗ ਕਿਡਸ ਨੂੰ ਦੇਣਾ ਚਾਹੁੰਦੇ ਤੁਸੀਂ elaborate ਕਰ ਸਕਦੇ ਹੋ ਕਿਉਂਕਿ ਅਸੀਂ ਵੀ ਜਾਣਨਾ ਚਾਹੁੰਦੇ I would say ਜੇ ਤੁਸੀਂ interested ਆ ਤਾਂ at least reach out. So I know ਮੈਂ dental school ਜਾਣ ਤੋਂ ਪਹਿਲਾਂ ਮੈਂ almost 100 observation hours ਕੀਤੇ ਸੀ, just different offices, different specialties within dentistry. But I think ਜੇ ਤੁਸੀਂ ਤਾਂ ਕਹਿੰਦੇ ਜੇ interest ਹੈਗਾ then reach out and try to. I think ਜੇ ਕੋਈ ਜਿਵੇਂ ਹੁਣ ਮੈਨੂੰ ਵੀ ਜੇ ਕੋਈ ਪੁੱਛੂਗਾ then I'm more than happy, you know, because I think ਤੁਹਾਨੂੰ ਪਤਾ ਵੀ ਉਹ journey ਕਿੰਨੀ ਲੰਬੀ ਆ ਤੇ ਕਿੰਨੀ ਔਖੀ ਆ ਵੀ ਤੁਸੀਂ ਜੇ ਕੋਈ ਵੀ ਤੁਹਾਨੂੰ ਸਪੋਰਟ ਕਰਨ ਨੂੰ ਉੱਥੇ ਮਿਲ ਸਕਦਾ ਵਾ ਤਾਂ ਉਹ ਤੁਹਾਡਾ ਬਿਲਕੁਲ ਚੇਂਜ ਕਰ ਸਕਦਾ ਤੁਹਾਡੀ ਸਾਰੀ experience. So I would say start early and ਜੇ ਤੁਸੀਂ late ਵੀ ਆ then at least reach out ਜੇ ਤੁਹਾਡੇ ਹੈਗੇ resources ਤਾਂ ਕਿ I think there's a lot of people that are willing to help, you know, myself included. ਜੇ ਤੁਸੀਂ ਕਹਿ ਰਹੇ ਸੀਗੇ you asked me the second part of the question, what was that? ਹਾਂਜੀ ਇਹੀ ਸੀਗਾ ਕਿ ਨਵੇਂ ਗ੍ਰੈਜੂਏਟਸ ਜਿਵੇਂ ਹੁੰਦੇ ਆ ਉਹਨਾਂ ਨੂੰ ਕਿਵੇਂ ਤੁਸੀਂ ਹਾਂਜੀ I would say graduate ਪਹਿਲੇ ਸਾਲ ਜਾਂ ਦੂਜੇ ਸਾਲ ਜੋ ਤੁਸੀਂ ਕਰਦੇ it's very hard. So ਉਹਦੇ ਲਈ ਮੈਂ ਤਾਂ ਸਿਰਫ ਇਹ ਕਹੂੰਗੀ ਵੀ ਡਟੇ ਰਹੋ, it gets better on the other side. ਬੜੀ ਸੌਖਾ ਹੋ ਜਾਂਦਾ ਹੈ ਸਾਲ ਲੰਘੀ ਜਾਂਦੇ ਹਾਂਜੀ ਥੋੜਾ ਸੌਖਾ ਹੋ ਜਾਂਦਾ ਹਾਂਜੀ. I think one of the things with dentistry, I think ਜਿਹੜੇ ਕਾਫੀ ਆਪਾਂ ਸੋਚਦੇ ਨਹੀਂ it's physically very demanding. So ਉਹਦੇ ਲਈ ਜਿਵੇਂ ਤੁਸੀਂ same positions bent over ਆ so ਤਾਂ ਕਰਕੇ I think physically ਉਹ demanding ਆ, ਬਾਕੀ emotionally demanding ਹੈ ਕਿਉਂਕਿ ਜਦੋਂ ਵੀ ਕੋਈ ਆਉਂਦਾ ਵਾ ਤਾਂ ਮੈਂ ਜਿਵੇਂ ਹੁਣ ਬਲੱਡ ਪ੍ਰੈਸ਼ਰ ਚੈੱਕ ਕਰਦੀ ਹਾਂ ਟ੍ਰੀਟਮੈਂਟ ਤੋਂ ਪਹਿਲਾਂ ਹਮੇਸ਼ਾ ਬਲੱਡ ਪ੍ਰੈਸ਼ਰ ਵਧਿਆ ਹੁੰਦਾ ਸੋ ਪੀਪਲ ਆਰ ਵੈਰੀ ਸਟ੍ਰੈਸਡ ਸੋ ਤਾਂ ਕਰਕੇ ਕਈ ਵਾਰੀ ਉਹਨਾਂ ਨੇ ਜਦੋਂ ਰਿਐਕਟ ਕਰਨਾ ਹੁੰਦਾ ਤਾਂ ਦੇ ਆਰ ਨਾਟ ਵੈਰੀ ਰੈਸ਼ਨਲ ਸਮਟਾਈਮਸ ਸੋ ਯੂ ਗੈਟ ਪੀਪਲ ਔਨ देयर ਵਰਸਟ ਡੇਜ਼ ਯੂ ਨੋ ਸੋ ਤਾਂ ਕਰਕੇ ਆਈ ਥਿੰਕ ਐਟ that time we're therapist as well you know ਉਹਦੇ ਕਰਕੇ and of course ਉਤੋਂ ਦੀ ਡੈਨੋ ਵਰਕ ਕਰਨਾ ਅਲੱਗ so that's why I say it's hard on the front end till to see I think stable ਹੋ ਜਾਂਦੇ and you find your process so that's why you know stay with it gets better. ਐਂਡ ਆਈ ਥਿੰਕ ਤੁਸੀਂ ਕੋਪ ਕਰ ਸਕਦੇ ਆ ਜੇ ਇਟਸ ਤੁਹਾਡਾ ਪੈਸ਼ਨ ਆ ਜਿੱਦਾਂ ਕਿ ਤੁਹਾਡਾ ਵਾ ਐਂਡ ਮੇਰਾ ਆਪਣਾ ਐਕਸਪੀਰੀਅੰਸ ਆ ਦਰਸ਼ਕੋ ਮੈਂ ਆਪਣਾ ਖੁਦ ਆਪਣੇ ਵੱਲੋਂ ਵੀ ਤੁਹਾਨੂੰ ਐਡਵਾਈਸ ਕਰਾਂਗੀ ਜਾਂ ਸਲਾਹ ਕਹਿ ਲਓ ਮੇਰਾ ਆਪਣਾ ਐਕਸਪੀਰੀਅੰਸ ਇਹਨਾਂ ਨਾਲ ਇੰਨਾ ਵਧੀਆ ਵਾ ਤੇ ਮੈਂ ਬਹੁਤ ਸਾਰੇ ਹੋਰ ਵੀ ਜਿਹੜੇ ਮੇਰੇ ਭੈਣ ਭਰਾ ਉਹਨਾਂ ਨੂੰ ਵੀ ਰეკਮੈਂਡ ਕੀਤਾ ਵਾ ਸੋ ਇਹ ਤੁਹਾਡਾ ਤਾਂ ਪੈਸ਼ਨ ਫॉर ਸ਼ੋਰ ਹੈਗਾ ਹੀ ਆ ਸੋ ਇਫ ਇਟਸ ਯੋਰ ਪੈਸ਼ਨ ਤਾਂ ਆਈ ਥਿੰਕ ਤੁਸੀਂ ਉਹ ਜੌਬ ਈਜ਼ੀਲੀ ਕਰ ਸਕਦੇ ਆ ਹਾਂਜੀ I mean dentistry ਆਪਦੇ ਥਾਂ ਵਾ but at the end of the day ਸਾਰੇ ਇਨਸਾਨ ਆ ਰਾਈਟ ਇਹ ਦੰਦ ਇਕੱਲੇ ਤਾਂ ਤੁਰੇ ਨਹੀਂ ਫਿਰਦੇ they were attached to a person so I think ਜੇ ਤੁਸੀਂ ਉਹ ਇਨਸਾਨ ਨੂੰ ਜਿੱਥੇ ਉਹ ਹੈਗੇ ਉੱਥੇ ਮੀਟ ਕਰ ਸਕਦੇ ਆ then I think it makes your craft better so I think ਉਹਦੇ ਕਰਕੇ because I care for that I think it allows me be man like I can provide better quality care because of that. ਇਸ ਉਹੀ ਕਿਵੇਂ ਇਹੋ ਜਿਹੇ ਰਸਤੇ ਵਿੱਚ ਤੁਹਾਨੂੰ ਕੋਈ ਇੱਕ ਮੈਂਟਰ ਵਧੀਆ ਮਿਲ ਜਾਵੇ ਹਾਂਜੀ ਤੇ ਉਹ ਰਸਤਾ ਸੁਖਾਲਾ ਹੋ ਜਾਂਦਾ ਬਾਕੀ ਹਰੇਕ ਨੂੰ ਆਪਣੀ ਮੁਸ਼ਕਲਾਂ ਹੁੰਦੀਆਂ ਨੇ ਲੇਕਿਨ ਇੱਕ ਤੁਹਾਨੂੰ ਹੱਥ ਫੜ ਕੇ ਕਹਿ ਲਓ ਕਿ ਨਹੀਂ ਹੋ ਜਾਊਗਾ ਉਹ ਵੀ ਬਹੁਤ ਹੁੰਦਾ ਜੀ ਕੋਈ ਰਾਹ ਦਿਖਾਉਣ ਨੂੰ ਵੀ ਕਈ ਵਾਰੀ ਯੂ نو ਜੇ ਉਹ ਤੁਹਾਨੂੰ ਮਿਲ ਜਾਵੇ ਤਾਂ at least ਹੌਸਲਾ ਦੇਣ ਨੂੰ ਜਾਂ ਪੁਆਇੰਟ ਡਾਇਰੈਕਸ਼ਨ ਤੁਹਾਨੂੰ ਸਹੀ ਦੇਣ ਨੂੰ I think that changes everything. ਤੁਹਾਨੂੰ ਇਸ ਫੀਲਡ ਵਿੱਚ ਕਿਸ ਚੀਜ਼ ਨੇ ਅਟਰੈਕਟ ਕੀਤਾ? ਜਿਵੇਂ ਮੈਂ ਕਹਿ ਰਹੀ ਸੀਗੀ ਮੈਂ ਜਦੋਂ ਡੈਂਟਿਸਟਰੀ ਵੱਲ ਆਈ ਤਾਂ ਉਦੋਂ ਇੱਕ ਫ੍ਰੀ ਡੈਨੋ ਕਲੀਨਿਕ ਸੀਗਾ ਜਿੱਥੇ ਅਸੀਂ ਕਰ ਰਹੇ ਸੀ ਉਹ ਸੀਗਾ ਉਹ ਪੇਸ਼ੈਂਟਸ ਲਈ ਜਿਨ੍ਹਾਂ ਨੂੰ ਲਾਈਕ ਡੈਂਟਲ ਕੇਅਰ ਛੇਤੀ ਉਹ ਆਪਾਂ ਕਹਿੰਦੇ ਐਕਸੈਸਿਬਲ ਨਹੀਂ ਸੀਗੀ ਸੋ ਉਹ ਸੀਗਾ ਵੀ ਲਾਈਕ ਉਹਨਾਂ ਦੇ ਐਕਸਟ੍ਰੈਕਸ਼ਨ ਕਲੀਨਿਕ ਸਿਰਫ ਸੀਗਾ ਸੋ that means they were in a lot of pain ਤੇ ਉਹ ਮੈਂ ਇਹ ਦੇਖਿਆ ਵੀ ਤੁਸੀਂ ਥੋੜੇ ਸਮੇਂ 'ਚ ਉਹਨਾਂ ਨੂੰ ਤਕਲੀਫ ਚੋਂ ਬਾਹਰ ਕੱਢ ਸਕਦੇ ਆ ਤੇ ਉਹਨਾਂ ਲਈ ਕਾਫੀ ਡਿਫਰੈਂਸ ਕਰ ਸਕਦੇ ਆ ਸੋ ਉਹ ਹਿਊਮਨ ਐਲੀਮੈਂਟ ਲਈ ਆਈ ਥਿੰਕ ਇਸ ਮੈਨੂੰ ਡਰਾ ਕੀਤਾ ਸੀਗਾ ਐਟ ਫਰਸਟ ਤੇ ਉਹਦੇ ਇਲਾਵਾ ਆਈ ਥਿੰਕ ਡੈਂਟਿਸਟਰੀ ਇਜ਼ ਐਨ ਇਨਕ੍ਰੈਡੀਬਲ ਫੀਲਡ ਬਿਕਾਜ਼ ਉਹਦੇ 'ਚ ਮੈਨੂੰ ਮੈਂ artistry ਵੀ ਆਪਦੀ ਕਰ ਸਕਦੀ ਆ there's some physics and science in it biology in it so I think ਹਰ ਰੋਜ਼ ਮੇਰਾ ਦਿਨ different ਆ so which I enjoy a lot and then ਉਹਦੇ ਇਲਾਵਾ then ਮੇਰੇ ਕੋਲੇ ਮੌਕਾ ਮਿਲਦਾ ਵੇ long term ਜਿਵੇਂ ਕਈ ਵਾਰੀ full families ਨਾਲ relationship ਬਣਾਉਣਾ so I really enjoy that.
ਕੋਈ ਡਾਈਟ ਤੁਹਾਨੂੰ ਲੱਗਦਾ ਕਿ ਜਿਹਦੀ 0 ਕੈਲੋਰੀ ਹੋਣੀ ਚਾਹੀਦੀ ਸੀ? ਕੋਈ ਡਰਿੰਕ ਜਾਂ ਫੂਡ? Oh my god. I would say fries. Fries is my, yeah, I love fries, yeah. Favorite car ਤੁਹਾਡੀ? Oh, I had a BMW 440i Grand Coupe. That was amazing, and I still miss it. Yeah, and I still miss it. Yeah. Yeah. Favorite perfume? I actually don't wear perfume, so I was gonna say, so I'm not a big perfume person. Yeah. Yeah. ਇਹਦਾ ਕੋਈ ਮੈਡੀਕਲ ਨਾਲ ਜੁੜਦਾ ਰਿਸ਼ਤਾ ਤਾਂ ਨਹੀਂ ਹੈਗਾ ਕਿ ਵੀ ਇਹ ਚੰਗੇ ਨਹੀਂ ਹੈ Yeah. ਚੰਗੀ ਹੈ? Well, I was gonna say that's a whole topic entirely. Yeah. But it's a lot of endocrine disruptors. ਉਹ ਤੁਹਾਡੇ ਜਿਹੜੇ ਤੁਹਾਡੇ hormones ਲਈ ਉਹ disrupt ਕਰ ਰਹੇ ਆ. So ਤਾਂ ਕਰਕੇ I learned that a few years ago. ਤਾਂ ਕਰਕੇ I've given it up. Yeah. ਠੀਕ ਹੈ, ਇਹ ਤੇ ਪਰਸਨਲ ਲੈਵਲ ਤੇ ਕਨਵਰਸੇਸ਼ਨ ਕਰਾਂਗੇ। Yeah. Yeah. ਠੀਕ ਹੈ ਜੀ। What is the one thing that you can live without? Oh, that's hard. That's hard. I'm gonna say a hot shower. Yeah. ਇੱਕ ਐਡਵਾਈਸ ਜਿਹੜੀ ਤੁਸੀਂ ਆਪਦੇ ਆਪ ਨੂੰ ਯੰਗਰ ਸੈਲਫ ਨੂੰ ਦੇਣਾ ਚਾਹੋਗੇ? I think ਜਦੋਂ ਤੁਸੀਂ ਛੋਟੇ ਹੁੰਦੇ ਆ, I think or younger ਹੁੰਦੇ ਆ, I think especially as a female, I think ਜਿਵੇਂ ਮੈਂ ਕਹਿ ਰਹੀ ਸੀ ਕਿ ਮੇਰੇ ਫੈਮਿਲੀ ਚ ਕੋਈ ਵੀ ਇਹ ਫੀਲਡ ਚ ਨਹੀਂ ਸੀਗਾ at the time. So I think ਉਦੋਂ I think I was very scared. ਤੇ a lot of self-doubt, I think. So I think ਹੁਣ ਜੇ ਮੈਂ ਉਹਨੂੰ ਪਿੱਛੇ ਜਾ ਕੇ ਇਹ ਕਹੂੰਗੀ ਵੀ you have to trust yourself, you know, you know what you're doing and you have to trust yourself and you know it. And I think ਹੁਣ ਕਈ ਵਾਰੀ I think that's probably still my thing. I think I'm very shy about putting myself out there. So I think some of it is just that, just, you know, more would be just believe in yourself and you know it, so you could do better. Yeah. Right. What do you find most rewarding about your profession? Partially ਤੁਸੀਂ answer ਕਰਤਾ, but what do you feel most rewarding? I think most rewarding is ਜਦੋਂ like I think ਜਦੋਂ patient ਜਾ ਰਿਹਾ and they have a big smile on their face, you know, like I have so many instances ਜਿਵੇਂ stories ਵਗੈਰਾ ਦੱਸਣ ਨੂੰ, but I think ਜਿਵੇਂ ਆਪਾਂ ਪਹਿਲਾਂ ਸ਼ੁਰੂਆਤ ਕੀਤੀ ਸੀਗੀ ਵੀ smile is such a big part of you, ਤੁਹਾਡੀ physical appearance ਲਈ but also ਤੁਹਾਡੀ self confidence ਲਈ. So I think ਜੇ ਤੁਸੀਂ ਕਰ ਰਹੇ ਹੋ ਵੀ ਕੋਈ ਤੁਹਾਡੇ ਕੋਲ ਪਹਿਲਾਂ ਆ ਰਿਹਾ ਤੇ ਉਹ smile ਬਿਲਕੁਲ ਨਹੀਂ ਕਰ ਰਹੇ ਤੇ after the work they're so happy and they're so proud of the way they look, and to see that is it's so gratifying to know you've made a difference in somebody's life that way. Yeah. Would you rather read a book or watch a movie? Ooh, I would say nowadays, but I would say nowadays do a movie. I used to be a big bookworm, but those days are gone, unfortunately. Biggest phobia? Biggest phobia would probably be public speaking. I know. Yeah. Heights, no. No, blood doesn't bother me. Nothing else bothers me. But yeah, public speaking. Yeah. If you could have a dinner with one person, dead or alive, ooh, I would say Nelson Mandela. Yeah. Any particular quality you got attracted to? No, I mean, I think he's just such an incredible person with so much wisdom that I think you could pick his brain. I think that would be incredible. Yeah. If you have to eat one food for rest of your life, ਕਿਹੜਾ ਖਾਣਾ ਜਿਹੜਾ ਤੁਸੀਂ ਹਮੇਸ਼ਾ ਲਈ ਖਾ ਸਕਦੇ ਹੋ? Pizza. ਠੀਕ ਹੈ. Pizza, yeah. Mac or PC? Oh, I'm a Mac. Mac, yeah. Yeah, I'm a Mac, yeah. You did very well. Oh, well, thank you. ਬਹੁਤ ਵਧੀਆ, ਬਹੁਤ ਚੰਗਾ ਲੱਗਿਆ ਤੁਹਾਡੇ ਦੇ ਬਾਰੇ ਇਨਫੋਰਮੇਸ਼ਨ ਪਰਸਨਲ ਲੈਵਲ ਤੇ ਤੁਹਾਨੂੰ ਜਾਣਨ ਲਈ। Oh, thank you. ਤੇ ਬਹੁਤ ਹੀ ਵਧੀਆ ਜਾਣਕਾਰੀ ਤੁਸੀਂ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਨਾਲ ਸ਼ੇਅਰ ਕੀਤੀ ਤੇ ਇਹ ਇੰਨੇ ਜਿਹੜਾ ਤੁਹਾਡਾ ਟਾਈਟ ਸਕੇਜੂਲ ਸੀ ਉਹਦੇ ਵਿੱਚੋਂ ਤੁਸੀਂ ਟਾਈਮ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਉਸ ਵਾਸਤੇ। Oh no, thank you. ਤੁਸੀਂ ਮੈਨੂੰ ਇੱਥੇ ਸੱਦਿਆ, thank you for giving me the opportunity. You know, ਅੱਜ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। I hope ਤੇ ਇਹ information at least ਉੱਥੇ ਕੋਈ ਹੈਗਾ ਜਿਹਨੂੰ at least ਇਹ helpful ਕਰ ਸਕਦੀ ਆ। ਤੇ like I was saying with dentistry, there's so much dental fear and dental anxiety. So ਉਹਦੇ ਲਈ ਜੇ ਤੁਸੀਂ ਥੋੜਾ ਜਿਹਾ ਵੀ ਇੱਕ ਬੰਦੇ ਨੂੰ ਵੀ ਕਨਵਿੰਸ ਕਰ ਸਕਦੇ then I would say that this was successful. Yeah, thank you. Thank you so much. ਤੇ ਦਰਸ਼ਕੋ, ਤੁਹਾਨੂੰ ਸਾਡਾ ਐਪੀਸੋਡ ਕਿੱਦਾਂ ਦਾ ਲੱਗਿਆ ਇਹ ਤੁਸੀਂ ਸਾਨੂੰ ਕਮੈਂਟ ਕਰਕੇ ਸਾਨੂੰ ਈਮੇਲ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ ਇੱਕ ਨਵੇਂ ਗੈਸਟ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ।